ਜਾਂਦਾ, ਜਾਨਵਰ ਭੁੱਖੇ ਬੈਠੇ ਆ, ਇਹਨਾਂ ਨੂੰ ਲਿਜਾਣਾ ਨੀ ਚਾਰਨ ਵਾਸਤੇ, ਬਾਹਰ ਲੈ ਕੇ ਚੱਲੇ ਆਏ ਆ ਬਸ। ਆ ਧੁੱਪੇ ਬੈਠੀਆਂ, ਇਹਨਾਂ ਨੂੰ ਛਾਵੇਂ ਕਰ ਦੇਣਾ ਸੀ। ਉਹ ਧੁੱਪ ਸੇਕਦੀਆਂ ਆ, ਤੂੰ ਤੰਬਾਕੂ ਹੀ ਮਲਦਾ ਰਹੂੰਗਾ, ਹੋਰ ਕੀ ਕਰਨਾ ਆ। ਬਾਹਰ ਲੈ ਕੇ ਚੱਲੇ ਆ, ਬਸ ਤਿਆਰੀ ਆ ਹੁਣ। ਚੱਲ ਉੱਠ ਪਏ, ਇਹਨਾਂ ਨੂੰ ਲੈ ਕੇ ਜਾਣਾ ਇੱਧਰ ਨੂੰ। ਬਸ ਚੱਲੇ ਚੱਲੇ ਲੈ ਕੇ, ਇਹ ਜਾਨਵਰ ਸਾਰੇ ਬੈਠੇ ਆ ਦੇਖ। ਤੰਬਾਕੂ ਨਾ ਤੁਰਿਆ ਜਾਂਦਾ, ਮਲ ਨਹੀਂ। ਅਜਾ ਇਹਨਾਂ ਨੂੰ ਬਿਠਾ ਲੈਣਾ, ਲਾ ਕੇ ਚੱਲਦੇ ਆ, ਲਾ ਕੇ ਚੱਲਦੇ ਆ। ਨਹੀਂ ਉਹਦੇ ਉੱਠ ਪਏ, ਆਵਾਜ਼ ਸੁਣ ਕੇ ਉੱਠ ਪਏ ਜਾਨਵਰ, ਬਸ ਲੱਗੇ ਹੁਣ ਆਪਾਂ ਵੀ ਚੱਲੇ ਆ। ਉੱਠ ਪਏ ਚੱਲ ਚੱਲ, ਡਾਂਗ ਜਾ ਕੇ ਆਪਣੀ ਤਿਆਰ ਕਰ ਇਹਨਾਂ ਨੂੰ। ਬਾਬੂ ਜੀ ਦੇਖਣਾ ਪੈਣਾ ਕਿਹੜਾ ਆਉਂਦਾ ਆ, ਦੇਖਣਾ ਪੈਣਾ ਕਿਹੜਾ ਆਉਂਦਾ ਆ। ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਭਾਜੀ, ਹੋਰ ਕਿੱਦਾਂ? ਬਸ ਠੀਕ ਠਾਕ ਆ ਵਧੀਆ। ਹਾਂਜੀ ਹਾਂਜੀ, ਆਜੋ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਜਾਨਵਰ ਆਪਣੇ ਆ ਭਾਜੀ? ਹਾਂਜੀ ਆਪਣੇ ਹੀ ਆ। ਅੱਛਾ ਅੱਛਾ, ਠੀਕ ਆ। ਸਾਰੇ ਜਾਨਵਰ ਆਪਣੇ ਆ? ਆਪਣੇ ਆ ਸਾਰੇ, ਚਰਾਈ ਤੇ ਵੀ ਲਈਦੇ ਆ। ਠੀਕ ਆ, ਤੇ ਜਾਨਵਰ ਆਪਣੇ ਵੀ ਆ ਸਾਰੇ? ਠੀਕ ਆ, ਆਪਣੇ ਕੋਲ ਵੀ ਹੈਗੇ ਤਿੰਨ ਜਾਨਵਰ, ਮੈਂ ਬਾਹਰੋਂ ਆਇਆ। ਅੱਛਾ, ਫੇਰ ਜਾਣਾ ਆ ਜਦੋਂ ਥੋੜੀ ਛੁੱਟੀ ਆਇਆ। ਤਿੰਨ ਜਾਨਵਰ ਆ? ਹਾਂ, ਚਰਾਈ ਤੇ ਆ ਸਾਰਾ, ਚਰਾਈ ਤੇ ਛੱਡੇ ਆ ਸਾਰੇ ਜਿੰਨੇ ਵੀ ਆ। ਠੀਕ ਆ, ਲਿੱਸੇ ਨਾ ਹੋਣ ਜਾਨਵਰ ਮੇਰੇ? ਲਿੱਸੇ ਨਹੀਂ ਹੁੰਦੇ ਮਾਰਾ, ਲਿੱਸੇ ਕਿੱਦਾਂ ਹੋਣਗੇ। ਇਹ ਲਿੱਸੇ ਦੇਖ ਲਾ ਤੇਰੇ ਸਾਹਮਣੇ ਆ, ਜਾਨਵਰ ਚੜਦੇ ਆ ਸਾਰੇ। ਤੇ ਇਹਨੂੰ ਦੱਸ ਦੇ ਕਿੰਨਾ ਚਰਾਈ ਚਰੂਈ ਕਿੰਨੀ ਆ, ਕੀ ਆ ਹਿਸਾਬ ਕਿਤਾਬ, ਇਹਨੂੰ ਦੱਸ ਦੇ। ਚਰਾਈ ਭਾਜੀ 5-2 ਹਜ਼ਾਰ ਰੁਪਇਆ ਆ। ਠੀਕ ਆ, ਮਹੀਨੇ ਦਾ 5-2 ਹਜ਼ਾਰ ਰੁਪਇਆ ਲੈਂਦੇ ਆਪਾਂ, ਤੇ 3 ਹਜ਼ਾਰ ਦਾ 15-1 ਹਜ਼ਾਰ ਹੋ ਜਾਂਦਾ ਆ। ਤੇ ਕੁਝ ਐਡਵਾਂਸ ਮਿਲ ਜੂਗਾ ਤੇ ਠੀਕ ਆ, ਫਿਰ ਐਡਵਾਂਸ ਦੇ ਦਿਓ ਸਾਨੂੰ, ਤੇ ਜਾਨਵਰ ਜਦੋਂ ਛੱਡ ਮਰਜ਼ੀ ਛੱਡ ਦਿਓ। ਠੀਕ ਆ ਠੀਕ ਆ, ਨਾਲੇ 4 ਹਜ਼ਾਰ ਕਹਿੰਦੇ ਮਹੀਨੇ ਦਾ, 4 ਹਜ਼ਾਰ ਕਹਿੰਦੇ। ਚੱਲ 4 ਦੇ ਦੇਈ ਤੂੰ, 4 ਹਜ਼ਾਰ ਦੇ ਹਿਸਾਬ ਨਾਲ 12 ਹਜ਼ਾਰ ਬਣ ਗਿਆ। 12 ਹਜ਼ਾਰ ਬਣ ਗਿਆ, 4-1 ਹਜ਼ਾਰ ਰੁਪਇਆ ਸਾਨੂੰ ਐਡਵਾਂਸ ਦੇ ਦੇਈ। ਐਡਵਾਂਸ ਇਹਨੂੰ ਦੇ ਦਿੰਦਾ ਮੈਂ, ਐਡਵਾਂਸ ਦੇ ਜਾਂਦਾ ਆ। ਤੇ ਜਾਨਵਰ ਫਿਰ ਕਦੋਂ ਲੈ ਕੇ ਆਉਂਗੇ? ਜਾਨਵਰ ਭਾਜੀ ਅਸੀਂ ਲੈ ਕੇ ਆਵਾਂਗੇ ਤੇ ਤੁਸੀਂ ਛੱਡ ਜਾਓਗੇ? ਤੁਸੀਂ ਛੱਡ ਕੇ ਆਇਓ ਭਾਜੀ। ਜਾਨਵਰ ਹੈ ਕੀ ਆ? ਜਾਨਵਰ ਵੀਰੇ ਸ਼ੇਰ ਆ। ਹੈ ਸ਼ੇਰ? ਉਹ ਸ਼ੇਰ ਕਹਿੰਦਾ ਪਤਾ ਥੋੜੀ ਹੁੰਦਾ। ਲੈ ਸ਼ੇਰ ਦੱਸਦਾ, ਕਹਿੰਦਾ ਸ਼ੇਰ ਆ ਮੇਰੇ ਕੋਲ, ਕਹਿੰਦਾ ਉਹਨੇ ਦਾ ਭਰਾਵਾ ਸਾਨੂੰ ਵੀ ਪਾਲ ਖਾਣਾ ਤੇ ਨਾਲ ਸਾਡਾ ਮਾਲ ਖਾ ਜਾਣਾ ਸਾਰਾ। ਪਾਲਤੂ ਸ਼ੇਰ ਆ ਭਰਾਵਾ? ਉਹ ਨਹੀਂ, ਉਹ ਨਹੀਂ ਭਰਾਵਾ, ਆਪਣੀ ਗੱਲ ਹੋਈ ਤੁਸੀਂ ਕਹਿੰਦੇ ਰੱਖ ਲਵਾਂਗੇ। ਉਹ ਨਹੀਂ ਨਹੀਂ ਭਰਾਵਾ, ਸਾਡੀ ਕੋਈ ਗੱਲ ਨੀ ਹੋਈ ਤੇਰੇ ਨਾਲ। ਇੱਦਾਂ ਨਾ ਕਰੋ, ਤੁਸੀਂ ਹੁਣੇ ਕਹਿ ਗਏ ਸਾਡੇ 12 ਹਜ਼ਾਰ ਚ ਰੱਖ ਲਵਾਂਗੇ। ਨਹੀਂ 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 ਨਹੀਂ, 3 ਜਾਨਵਰ ਰੱਖਣੇ ਪੈਣੇ ਤੁਹਾਨੂੰ, ਰੱਖਣੇ ਪੈਣੇ ਸ਼ੇਰ ਤੁਹਾਨੂੰ। ਨਹੀਂ ਭਰਾਵਾ, ਅਸੀਂ ਨੀ ਰੱਖਣੇ ਹੈਗੇ। ਤੇ ਗੱਲ ਹੋਈ ਆਪਣੀ ਹੁਣ, ਗੱਲ ਹੋਈ ਕਾਹਦੀ? ਗੱਲ ਹੋਈ ਸ਼ੇਰ ਕੋਈ ਗੱਲ ਹੁੰਦੀ ਆ? ਤੁਸੀਂ ਕਿਹਾ 12 ਹਜ਼ਾਰ ਰੱਖਣੇ, ਬੱਕਰੀਆਂ ਰੱਖਣੀਆਂ ਅਸੀਂ। ਬੱਕਰੀਆਂ ਉਹ ਵੀ ਬੱਕਰੀਆਂ ਕੋ ਪਾਲਤੂ ਆ? ਪਾਲਤੂ ਦੱਸ, ਕਹਿੰਦਾ ਪਾਲਤੂ ਆ। ਸ਼ੇਰ ਦੀ ਗੱਲ ਕੁਛ ਹੋ ਰਿਹਾ, ਸ਼ੇਰ ਕਿੱਥੇ, ਬੱਕਰੀਆਂ ਇਹਨਾਂ ਦਾ ਕੀ ਮੇਲਿਆ ਭਰਾਵਾ? ਕਾਰਨ ਕਹਿਣਾ ਇਹਨਾਂ ਨੂੰ? ਨਹੀਂ ਉਹ ਭਰਾਵਾ, ਨਹੀਂ ਅਸੀਂ ਨੀ ਰੱਖਣਾ ਹੈਗਾ। ਅਸੀਂ 12 ਹਜ਼ਾਰ ਦੇ ਵਿੱਚ ਉਹ ਰੋਜ਼ ਦਾ ਇੱਕ ਖਾਧਾ ਦਾ 12 ਹਜ਼ਾਰ ਦੀ ਬੱਕਰੀ ਜਲ ਦੇਣੀ ਆ। ਉਦੋਂ ਇੱਕ ਕਹਿੰਦਾ ਉਹਨਾਂ ਦਾ 4-5 ਇਕੱਠੇ ਖਾਈਆ, ਕਹਿੰਦਾ ਰੋਜ਼ ਸਾਡਾ ਸਫਾਇਆ ਹੋ ਜਾਣਾ ਭਾਈ 15 ਦਿਨਾਂ ਚ। ਨਹੀਂ ਖਾਂਦੇ ਉਹ? ਨਹੀਂ ਭਰਾਵਾ, ਨਹੀਂ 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 ਨਹੀਂ, ਅਸੀਂ ਨੀ ਰੱਖਣਾ ਹੈ, ਨਹੀਂ ਰੱਖਣਾ। ਚੱਲ ਭਰਾਵਾ, ਇਹਨਾਂ ਨੂੰ ਦੂਜਾ ਚਿਹਰਾ ਤੋਰੀਏ ਇਹਨਾਂ ਨੂੰ। ਮੇਰੀ ਗੱਲ ਸੁਣ ਲੈ, ਲੱਸੇ ਆ ਹੁਣ ਸ਼ੇਰ ਮੇਰੇ। ਉਹ ਜਦ ਅਸੀਂ ਰੱਖਣੇ ਨੀ ਤਾਂ ਲੱਸੇ ਕਿੱਦਾਂ ਹੋਣਗੇ? ਰੱਖਣੇ ਪੈਣੇ ਆ। ਉਹ ਨਹੀਂ ਭਰਾਵਾ, ਜਾ ਤੂੰ ਭਰਾਵਾ, ਅਸੀਂ ਨੀ ਰੱਖਣੇ ਤੇਰੇ ਸ਼ੇਰ। ਤੁਹਾਨੂੰ ਰੱਖਣੇ ਪੈਣੇ ਆ, ਮੈਂ ਲੈ ਕੇ ਆਉਣਾ। ਸਾਨੂੰ ਭੁੱਖਦੇ ਨੀ ਇਹਦੇ, ਮੈਂ ਲੈ ਕੇ ਆਉਣਾ ਹੁਣੇ ਹੱਲੇ ਜਾ ਕੇ। ਰੱਖਣੇ ਪੈਣੇ ਤੁਹਾਨੂੰ ਸ਼ੇਰ ਮੇਰੇ। ਨਹੀਂ ਅਸੀਂ ਨੀ
ਰੱਖਣੇ ਤਿੰਨ ਸ਼ੇਰ ਆ ਬੱਕਰੀਆਂ ਦਾ ਸ਼ੇਰਾਂ ਦਾ ਕੀ ਮੇਲ ਆ ਭਰਾਵਾ ਸਾਡੇ ਨਾਲ ਇਹਨੇ ਤਾਂ ਸਾਡਾ ਪੱਧਰ ਕਰ ਦੇਣਾ ਸਭ ਕੁਛ ਇਹਨੇ ਚਾਵਾਂ ਦੇ ਨਾਲ ਅਸੀਂ ਪਾਲਿਆ ਮਾਲ ਡੰਗਰ ਸਾਰਾ ਤੇ ਤੱਕ ਤਾਂ ਅਸੀਂ ਰੱਖ ਲਈਏ ਸ਼ੇਰ ਗੁਆਂਢੀਆਂ ਦੇ ਵੀ ਖਾ ਜਾਣੇ ਆ ਹੋਰ ਕੀ ਚੱਲ ਤੂੰ ਚੱਲੀਏ ਇਹਨਾਂ ਨੂੰ ਲੈ ਕੇ ਇਹਨਾਂ ਨੂੰ ਬੱਕਰੀਆਂ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਓਕੇ ਬਾਏ।